20 तारीख को बेंच प्रेस का कंपटीशन करवा रहे हैं नॉर्थ इंडिया लेवल का, जिंदे विच 8 तो 9 स्टेटा पार्टिसिपेट करेंगे। अराउंड सानू 200 एथलीट्स दे आने की उम्मीद है, 150 तक तो एंट्री साढ़े को आ गई और आ रही हैं प्रोसेस है। स्टेट्स भी दस दो कड़ियाँ कड़ियाँ स्टेट सर, जम्मू कश्मीर हो गया नॉर्थ इंडिया का, हरियाणा यूपी दिल्ली सब आ रहे हैं। ये जो तुम प्राइजेज रखे हो भी तुम जरा दस दौ। हाँ जी सर, जरा सीनियर कैटेगरी, सीनियर कैटेगरी का मतलब होंगे 23 साल तो लगे 40 साल की उम्र के जो प्लेयर साढ़े होंगे वो असं जो बेस्ट लिफ्टर होगा, एक फॉर्मूला होंगे सर उनके हिसाब से जो बेस्ट लिफ्टर निकलेगा उन्होंने बजाज की बाइक दी जाएगी एज पर परसेंटेज जी उस तो बाद हर एक कैटेगरी वेट कैटेगरियाँ 8 वेट कैटेगरियाँ ने, 8 वेट कैटेगरियाँ जो फर्स्ट आएगा उन्होंने 2100, सैकेंड आएगा उन्होंने 1500, थर्ड आएगा उन्होंने 1000 रुपया दिता जाएगा हर कैटेगरी। ओवी जूनियर के जूनियर स्ट्रोंगमैन 11000, मास्टर कैटेगरी 40+ साढ़े को एंट्री आई हैं, दो तीन जोड़े 60 एज जिन्हों की है। अच्छा, मतलब सर डीप चैंपियनशिप के 18 साल वाले भी आ रहे हैं, 60 साल वाले भी आ रहे हैं। ਮਤਲਬ ਸੀਨੀਅਰ ਜਿਹੜਾ ਹੈਗਾ ਉਹ ਕਿਹੜੀ ਏਜ ਦਾ ਹੁੰਦਾ ਜੀ? 23 ਤੋਂ ਲੈ ਕੇ 40 ਦੇ ਵਿੱਚ। 40 ਤੱਕ ਤੇ 60 ਜਿਹੜਾ ਹੈਗਾ ਉਹ ਕਿਹੜੇ ਚ? 40 ਤੋਂ ਉੱਤੇ ਸਾਰੇ ਮਾਸਟਰ ਹੁੰਦੇ ਨੇ। ਓਕੇ ਠੀਕ ਹੈ। ਮਾਸਟਰ ਕੈਟਾਗਰੀ ਡਿਫਰੈਂਸ਼ੀਅਲ ਹੈ, ਮਾਸਟਰ 1 ਮਾਸਟਰ 2 ਮਾਸਟਰ 3 ਠੀਕ ਹੈ, ਐਜ਼ ਅ ਓਪਨ ਮਾਸਟਰ ਓਪਨ ਠੀਕ ਹੈ। ਜੱਜਸ ਜੱਜਸ ਤੁਹਾਡੇ ਕਿਹੜੇ ਫੋਨ ਸਰ? ਨੈਸ਼ਨਲ ਲੈਵਲ ਦੇ ਆ ਰਹੇ ਜੀ, ਸਾਡੇ ਦਿੱਲੀ ਤੋਂ ਆ ਰਹੇ ਨੇ, ਦਿੱਲੀ ਤੋਂ ਕਹਿੰਦੇ ਸਾਹਿਬ ਆ ਰਹੇ ਨੇ। ਅੱਛਾ ਜੀ। ਅੱਛਾ, ਜੂਨੀਅਰ ਮੋਸਟ ਦੇ ਵਿੱਚ ਘੱਟੋ ਘੱਟ ਏਜ ਵਾਲਾ ਤੁਹਾਡੇ ਕੋਲ ਕੋਈ ਪਾਰਟਿਸਿਪੇਟ ਕਰ ਰਿਹਾ ਉਹ ਕਿਹੜੀ ਏਜ ਦਾ? ਸਰ ਸਾਡੇ ਕੋਲ ਹੈ 19 ਤੋਂ 23 ਹੁੰਦਾ। ਅੱਛਾ ਜੀ, ਅੱਛਾ ਜੀ, ਉਹਦੇ 'ਚ ਹੈਗੇ ਆ? ਬਿਲਕੁਲ ਹੈਗੇ, ਬਿਲਕੁਲ ਹੈਗੇ ਸਰ। ਸਰ 23 ਤੋਂ 40 ਸੀਨੀਅਰ, ਜਿਨ੍ਹਾਂ ਦੀ ਉਮਰ 23 ਤੋਂ 40 ਤੋਂ 40 ਤੋਂ ਥੱਲੇ ਉਹ ਸੀਨੀਅਰ, 23 ਤੋਂ ਥੱਲੇ 19 ਤੋਂ ਉੱਪਰ ਉਹ ਜੂਨੀਅਰ, ਅਤੇ 40 ਤੋਂ ਉੱਪਰ ਵਾਲੇ ਸਾਰੇ ਮਾਸਟਰ। ਅਤੇ ਜਿਹੜੇ ਮਾਸਟਰਸ ਹੈ ਇਹ ਕਿੰਨੇ ਕੁ ਪਾਰਟੀਸਪੈਂਟਸ ਤੁਹਾਡੇ ਕਰ ਰਹੇ ਹੋ? ਸਾਡੇ ਕੋਲ 15-20 ਐਂਟਰੀਆਂ ਤਾਂ ਆ ਗਈਆਂ ਨੇ, ਥੱਲੇ ਹੋਰ ਆਉਣਗੀਆਂ, ਮੋਰ ਦੈਨ 50 ਪਾਰਟੀਸਪੈਂਟਸ ਆਉਣਗੇ ਮਾਸਟਰ ਨੇ ਸਾਡੇ ਕੋਲ। ਆਊਟਸਟੈਂਡਿੰਗ ਆ ਰਹੇ ਨੇ ਜਿੱਦਾਂ ਮਾਸਟਰਸ ਦੇ ਵਿੱਚ ਕੋਈ ਆਊਟਸਟੈਂਡਿੰਗ ਪਲੇਅਰ ਹੋਵੇ, ਐਥਲੀਟ ਹੋਵੇ ਕੋਈ? ਇੰਨਾ ਸਾਡੇ ਸਭ ਤੋਂ ਆਊਟਸਟੈਂਡਿੰਗ ਪਲੇਅਰ ਹਿੰਦੁਸਤਾਨ 'ਚ ਕੋਈ ਪਾਵਰ ਲਿਫਟਿੰਗ ਦੇ ਓਲੰਪੀਆ ਹੋਏ ਨੇ, ਮਿਸਟਰ ਚੇਸ ਸਿੰਘ ਜੀ, ਉਹ ਵੀ ਆ ਰਹੇ ਨੇ? ਹਾਂ ਜੀ, ਅੱਛਾ, ਉਹ ਆ ਰਹੇ ਨੇ। ਅੱਛਾ, ਉਹਨਾਂ ਦੇ ਆਸ਼ੀਰਵਾਦ ਨਾਲ ਗੁਰੂ ਜੀ ਸਾਡੇ ਨੇ ਭਿੰਦਰ ਧਵਨ ਜੀ, ਦਰੋਣਾਚਾਰਿਆ ਬਾਡੀ ਨੇ, ਉਹ ਵੀ ਆ ਰਹੇ ਨੇ। ਅੱਛਾ, ਉਹ ਵੀ ਆ।